ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਵੈਲਕਮ ਤੁਹਾਡਾ ਸਾਡੇ ਚੈਨਲ ਦੇ ਵਿੱਚ। ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਬੌਂਡਾ ਪਕੌੜਾ। ਉਹਦੇ ਲਈ ਅਸੀਂ ਲਏ ਸੀ 4 ਆਲੂ। ਇਹਨਾਂ ਨੂੰ ਉਬਾਲ ਲੈਣਾ ਚੰਗੀ ਤਰ੍ਹਾਂ, ਉਬਾਲ ਕੇ ਬਿਲਕੁਲ ਠੰਡਾ ਕਰ ਲੈਣਾ 0 ਟੈਂਪਰੇਚਰ 'ਤੇ। ਫਿਰ ਠੰਡਾ ਕਰਕੇ ਇਹਨਾਂ ਨੂੰ ਛਿੱਲ ਕੇ ਇਹਨਾਂ ਦਾ ਇੱਕ ਮੈਸ਼ ਕਰਕੇ ਰੱਖ ਲੈਣਾ ਤੁਸੀਂ। ਅਤੇ ਫਿਰ ਇਹਦੇ 'ਚ ਅਸੀਂ ਸਮਾਨ ਲਿਆ ਮੂੰਗਫਲੀ, ਹਰੀਆਂ ਮਿਰਚਾਂ, ਤੁਹਾਨੂੰ ਪਾ ਕੇ ਦਿਖਾਉਂਦੇ ਕਿਹੜੀ ਕਿਹੜੀ ਪਾਇਆ ਅਸੀਂ ਸਮਾਨ। ਨਮਕ ਤੁਸੀਂ ਸਵਾਦ ਦੇ ਹਿਸਾਬ ਨਾਲ ਪਾ ਲੈਣਾ। ਜੀਰਾ, ਅਜਵਾਇਣ 1 ਟੀਸਪੂਨ, ਥੋੜ੍ਹਾ ਰੈੱਡ ਮਿਰਚ ਪਾਊਡਰ, ਇਹ ਸੀ ਅਦਰਕ, ਇਹਨੂੰ ਅਸੀਂ ਕੁੱਟ ਲਿਆ ਸੀ ਕੁੰਡੇ ਦੇ ਵਿੱਚ। ਹਰੀ ਮਿਰਚ ਬਰੀਕ ਕੱਟੀ ਹੋਈ, ਇਹ ਲਈ ਸੀ ਜੀ ਮੂੰਗਫਲੀ ਕੱਚੀ। ਇਹ ਸੀ ਹਰਾ ਧਨੀਆ ਬਰੀਕ ਕੱਟ ਕੇ ਲੈ ਲਿਆ। ਹੁਣ ਇਹਨੂੰ ਸਾਰੇ ਨੂੰ ਆਪਾਂ ਇੱਕ ਤਕਰੀਬਨ ਹੱਥ ਨਾਲ ਹੀ ਮਿਕਸ ਕਰ ਲਾਂਗੇ। ਹੱਥ ਨਾਲ ਮਿਕਸ ਕਰਨ ਦਾ ਇਹ ਫਾਇਦਾ ਹੈ ਕਿ ਜਿੰਨੇ ਅਸੀਂ ਵਿੱਚ ਮਸਾਲੇ ਪਾਏ ਨੇ ਉਹ ਸਾਰੇ ਪੂਰੀ ਤਰ੍ਹਾਂ ਮਿਕਸ ਹੋ ਜਾਂਦੇ ਨੇ, ਅਤੇ ਜਿਹਦੇ ਨਾਲ ਇਹ ਕਿਸੇ ਪਾਸਿਓਂ ਕੋਈ ਇਕੱਠਾ ਨਹੀਂ ਹੁੰਦਾ, ਮਸਾਲਾ ਵਧੀਆ ਮਿਕਸ ਹੋ ਜਾਂਦੇ ਨੇ। ਲਓ ਜੀ, ਮਸਾਲਾ ਮਿਕਸ ਹੋ ਗਿਆ ਆਪਣਾ। ਹੁਣ ਆਪਾਂ ਬੇਸਣ ਲਿਆ ਹੈ ਤਕਰੀਬਨ 1.5 ਕੱਪ। 1.5 ਕੱਪ ਬੇਸਣ ਦਾ ਆਪਾਂ ਬਣਾਵਾਂਗੇ ਇੱਕ ਪੇਸਟ। ਇਹਦੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਤਾਂ ਕਿ ਇਕੱਠਾ ਨਾ ਬਣ ਜਾਣ। ਇੱਦਾਂ ਕਰਕੇ ਆਪਾਂ ਇੱਕ ਪੇਸਟ, ਥਿੱਕ ਪੇਸਟ ਤਿਆਰ ਕਰ ਲਾਂਗੇ। ਜਿੰਨੇ ਕੁ ਸਾਡੇ ਪਕੌੜੇ ਨੇ ਉਸ ਦੇ ਹਿਸਾਬ ਨਾਲ, ਅਤੇ ਇੱਕ ਪਲੇਟ ਦੇ ਵਿੱਚ ਆਪਾਂ ਥੋੜ੍ਹਾ ਰਿਫਾਇੰਡ ਲਾ ਲਾਂਗੇ ਤਾਂ ਕਿ ਜਿਹੜੇ ਅਸੀਂ ਪਕੌੜੇ ਬਣਾਉਣੇ ਹੈਗੇ ਉਹ ਰਿਫਾਇੰਡ ਦੇ ਨਾਲ ਇਹ ਫਾਇਦਾ ਹੁੰਦਾ ਕਿ ਪਰਾਤ ਨੂੰ ਜਾਂ ਪਲੇਟ ਨੂੰ ਚਿਪਕ ਨਹੀਂ ਸਕਦੇ। ਇਹ ਜਿਹੜਾ ਸਾਡਾ ਬੇਸਕ ਤਿਆਰ ਕੀਤਾ ਸੀ ਆਲੂਆਂ ਤੋਂ ਮਸਾਲਾ, ਉਹਦੇ ਇੱਦਾਂ ਇੱਕ ਛੋਟੇ ਛੋਟੇ ਆਪਾਂ ਗੋਲੇ ਬਣਾ ਲਾਂਗੇ। ਇਹ ਜਿਵੇਂ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ ਦੋਸਤੋ, ਇੱਦਾਂ ਕਰਕੇ ਆਪਾਂ ਸਾਰੇ ਇਸਦੇ ਆਲੂ ਜਿਹੜੇ ਕੀਤੇ ਸੀ ਉਹਨਾਂ ਦੇ ਗੋਲੇ ਤਿਆਰ ਕਰ ਲਾਂਗੇ। ਦੇਖੋ ਜਿਵੇਂ ਲੱਡੂਆਂ ਵਾਂਗੂ ਆਪਾਂ ਪੂਰੇ ਦੇ ਗੋਲੇ ਤਿਆਰ ਕਰ ਲੈਣੇ। ਇਹ ਲਓ ਜੀ, ਇਹ ਤਿਆਰ ਨੇ ਆਪਣੇ, ਅਤੇ ਹੁਣ ਆਪਾਂ ਇਹਨਾਂ ਨੂੰ ਬੇਸਣ ਦੇ ਵਿੱਚ ਸਾਰੇ ਪਾ ਕੇ ਇਹਨਾਂ ਨੂੰ ਫਰਾਈ ਕਰਾਂਗੇ। ਅਤੇ ਥਿੱਕ ਪੇਸਟ ਬਣਾਉਣ ਦਾ ਇੱਕ ਫਾਇਦਾ ਇਹੀ ਹੈਗਾ ਕਿ ਪੂਰਾ ਇਹਨੂੰ ਲੱਗ ਜਾਂਦਾ ਹੈ ਬੇਸਣ। ਚਲੋ ਦੋਸਤੋ, ਆਪਾਂ ਇਹਨਾਂ ਨੂੰ ਹੁਣ ਬੇਸਣ ਦੇ ਵਿੱਚ ਪਾ ਕੇ
ਅਤੇ ਫਰਾਈ ਕਰਾਂਗੇ। ਇਹ ਕੜਾਹੀ ਹੈ ਵਿੱਚ ਰਿਫਾਇੰਡ ਤੇਲ, ਸਰ੍ਹੋਂ ਦਾ ਤੇਲ ਜਿਹੜਾ ਵੀ ਤੁਹਾਨੂੰ ਅੱਛਾ ਲੱਗਦਾ ਤੁਸੀਂ ਪਾ ਸਕਦੇ ਹੋ। ਅਤੇ ਹੁਣ ਆਪਾਂ ਇਹਦੇ 'ਚ ਉਹਨਾਂ ਨੂੰ ਜਿਹੜੇ ਆਪਾਂ ਗੋਲੇ ਬਣਾਏ ਸੀ ਉਹਨਾਂ ਨੂੰ ਆਪਾਂ ਇੱਦਾਂ ਰੱਖ ਲਾਂਗੇ। ਇੱਕ ਪੇਸਟ ਇਹੀ ਹੈਗਾ ਕਿ ਇਹਨਾਂ ਤੋਂ ਲਹੇਗਾ ਨਹੀਂ ਇਹ, ਅਤੇ ਵਧੀਆ ਕੁਰਕਰੇ ਬਣ ਜਾਂਦੇ ਨੇ। ਤੁਸੀਂ ਹੱਥ ਨਾਲ ਲਾ ਸਕਦੇ ਹੋ ਜਾਂ ਫਿਰ ਚਮਚੇ, ਟੀਸਪੂਨ, ਕਿਸੇ ਚੀਜ਼ ਵੀ ਨਾਲ ਤੁਸੀਂ ਲਾ ਸਕਦੇ ਹੋ ਜਿਵੇਂ ਤੁਹਾਡਾ ਦਿਲ ਕਰਦਾ। ਉੱਦਾਂ ਆਪਾਂ ਇੱਕ ਇੱਕ ਜਦੋਂ ਫਰਾਈ ਕਰਨਾ ਹੈ ਕੜਾਹੀ ਦੇ ਵਿੱਚ ਉਦੋਂ ਆਪਾਂ ਇੱਕ ਇੱਕ ਛੱਡਣਾ ਹੈਗਾ, ਅਤੇ ਜਿਹਦੇ ਨਾਲ ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਚਿਪਕ ਨਾ ਸਕਣ। ਇੱਦਾਂ ਇੱਕ ਇੱਕ ਕਰਕੇ ਕੜਾਹੀ ਦੇ ਵਿੱਚ ਆਪਾਂ ਸਾਰੇ ਛੱਡ ਦੇਣੇ, ਇਹ ਜਿੰਨੇ ਵੀ ਆਉਣਗੇ 10, 5, 10, ਅਤੇ ਆਪਾਂ ਕਰ ਲੈਣੇ ਫਰਾਈ। ਤੁਸੀਂ ਚਾਹੋ ਤਾਂ ਦੋ ਵਾਰੀ ਫਰਾਈ ਕਰ ਸਕਦੇ ਹੋ, ਜਿਵੇਂ ਕੱਚੇ ਫਰਾਈ ਕਰ ਸਕਦੇ ਹੋ, ਫਿਰ ਹਾਫ ਫਰਾਈ ਜਿਹਨੂੰ ਕਹਿੰਦੇ ਨੇ, ਫਿਰ ਉਹ ਤੋਂ ਬਾਅਦ ਫੁੱਲ ਫਰਾਈ। ਜੇ ਤੁਸੀਂ ਘੱਟ ਕਰ ਰਹੇ ਹੋ ਤਾਂ ਇੱਕੋ ਵਾਰੀ ਫਰਾਈ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈਗੀ ਇਹ। ਬਣਦੇ ਬਹੁਤ ਵਧੀਆ ਨੇ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਦੋਸਤੋ ਘਰ। ਦੇਖੋ ਜੀ ਆਪਣੇ ਫਰਾਈ ਹੋਣ ਲੱਗ ਗਏ, ਥੋੜ੍ਹਾ ਥੋੜ੍ਹਾ ਪਲਟਦੇ ਵੀ ਰਹਿਣਾ ਤਾਂ ਕਿ ਸਾਰੇ ਪਾਸਿਓਂ ਫਰਾਈ ਹੋ ਸਕਣ। ਆਪਾਂ ਇਹਨਾਂ ਨੂੰ ਕੱਢ ਲਾਂਗੇ ਕਿਸੇ ਰਾਤ ਪਲੇਟ 'ਚ। ਅਸੀਂ ਇਹਨਾਂ ਨੂੰ ਪਹਿਲਾਂ ਹਾਫ ਫਰਾਈ ਕੀਤਾ ਸੀ, ਹੁਣ ਦੁਬਾਰਾ ਪੂਰੇ ਐਨ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ। ਬਸ ਹੁਣ ਇਹ ਗਰਮਾ ਗਰਮ ਸਰਵ ਕਰਨ ਲਈ ਤਿਆਰ ਨੇ। ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਦੋਸਤ ਨਵੇਂ ਨੇ ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਨਾਲ ਦੀ ਨਾਲ ਬੈੱਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਕੋਈ ਵੀ ਵੀਡੀਓ ਬਣਾਈ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਹੈਲੋ ਜੀ, ਬੋਂਡੇ ਪਕੌੜਾ ਬਹੁਤ ਵਧੀਆ ਬਣਦੇ ਨੇ, ਤੁਸੀਂ ਜ਼ਰੂਰ ਘਰੇ ਟਰਾਈ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਦੀ ਲੱਗੀ। ਅਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਤੋੜ ਕੇ ਦਿਖਾਉਂਦੇ ਹਾਂ, ਵਿੱਚੋਂ ਵੀ ਪੱਕ ਚੁੱਕਿਆ ਇਹ। ਮੈਨੂੰ ਦਿਓ ਇਜਾਜ਼ਤ ਦੋਸਤੋ, ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਤੁਹਾਡਾ।